हेलो, मेरा नाम है सुनील। आज मैं इस वीडियो ਦੇ ਵਿੱਚ ਤੁਹਾਨੂੰ ਦੱਸਾਂਗੀ ਕਿ ਜਿਹੜੇ ਕਫ ਦੇ ਪੁਆਇੰਟ ਆ ਉਹ ਕਿੱਦਾਂ ਆ। ਜਿਹੜੀ ਸਾਡੀ ਪੂਰੀ ਬੋਡੀ ਉਹ ਸਾਡੇ ਹਰ ਪ੍ਰੋਬਲਮ ਦੇ ਪੁਆਇੰਟਸ ਆ। ਜਿੱਦਾਂ ਕਿ ਸਾਡੇ ਕਫ ਦੇ ਪੁਆਇੰਟ ਬਹੁਤ ਸਾਰੇ ਆ, ਕਿੰਨੇ ਆ, ਇਸ ਕਰਕੇ ਹਰ ਚੀਜ਼ ਨੂੰ ਜੋ ਸਾਨੂੰ ਕਰਦੀ ਆ ਉਹ ਹੈ ਕਫ ਦੇ ਪੁਆਇੰਟਸ। ਮੈਨੂੰ ਕਫ ਆਉਂਦੀ ਆ, ਪਰ ਮੈਂ ਟਰਾਈ ਕਰਕੇ ਨਹੀਂ ਵੇਖਿਆ। ਮੈਂ ਕਹਿੰਦੀ ਤੁਹਾਡੇ ਸਾਹਮਣੇ ਟਰਾਈ ਕਰਦੀ ਆ। ਮੈਨੂੰ ਇੱਕ ਆਂਟੀ ਨੇ ਦੱਸਿਆ ਇਹ ਸਾਡੇ ਜਿਹੜੀ ਪੂਰੀ ਬੋਡੀ ਸਾਡੇ ਕਫ ਤੇ ਉਹ ਸਾਡੇ ਹਰ ਤਕਲੀਫ ਦੇ ਪੁਆਇੰਟਸ, ਜਿੱਦਾਂ ਕਫ ਤੇ ਪੁਆਇੰਟ ਹੈਂਡ ਆ, ਨੈਕ ਆ, ਠੀਕ ਆ, ਥੰਮ ਆ, ਸਾਡੀ ਪਿੱਛੇ ਵਾਲੀ ਆ, ਫੁੱਟ, ਠੀਕ ਆ, ਆਡਾ ਥੰਮਾ। ਇੱਥੇ ਆਪਾਂ ਪ੍ਰੈਸ ਕਰਾਂ, ਮਤਲਬ ਕਿ ਜਿੱਥੇ ਵੀ ਸਾਡੇ ਇੱਥੇ ਕਿੱਥੇ ਵੀ ਸਾਡੇ ਜ਼ਿਆਦਾ ਪੇਨ ਹੁੰਦੀ ਆ, ਇਸਦਾ ਜਿੱਥੇ ਵੀ ਸਾਡੇ ਜਿੰਨੀ ਪੇਨ ਹੁੰਦੀ, ਇਸਦਾ ਮਤਲਬ ਸਾਨੂੰ ਓਨੀ ਕਫ ਆਉਂਦੀ ਆ, ਠੀਕ ਆ। ਜਿੱਦਾਂ ਮੇਰੇ ਇੱਥੇ ਪੇਨ ਹੁੰਦੀ ਆ, ਜਿੰਨੀ ਸਾਨੂੰ ਪੇਨ ਹੋ ਗਈ ਉਨੇ ਸਾਡੇ ਕਫ ਦੇ ਪੁਆਇੰਟ ਹੋਣਗੇ। ਸਾਨੂੰ ਜ਼ਿਆਦਾ ਨੱਪਣਾ ਚਾਹੀਦਾ ਕਿ ਸਾਡੇ ਕਿੰਨੀ ਪੇਨ ਹੋ ਗਈ, ਸਾਨੂੰ ਉਨੇ ਕਫ ਦੇ ਪੁਆਇੰਟ ਦਿਖਣਗੇ। ਸੋ ਜਿਹੜਾ ਪਹਿਲਾ ਥੰਮ ਵਾਲਾ ਪੁਆਇੰਟ ਆ, ਠੀਕ ਆ, ਇਹ ਦੱਸਦਾ ਆ ਕਿ ਸਾਨੂੰ ਜਿੰਨੀ ਪੇਨ ਹੁੰਦੀ ਆ ਉਨੀ ਇਹ ਜਿੰਨੀ ਸਾਨੂੰ ਪੇਨ ਹੁੰਦੀ, ਇਹ ਦੱਸਦਾ ਆ ਕਿ ਜਿੰਨੀ ਸਾਨੂੰ ਪੇਨ ਹੁੰਦੀ ਆ ਉਨੀ ਸਾਨੂੰ ਕਫ ਆਉਂਦੀ ਆ। ਇਹ ਪੁਆਇੰਟਸ ਉਹ ਤੁਸੀਂ ਯਾਦ ਰੱਖਿਓ। ਤੈਨੂੰ ਮੈਂ ਦੱਬਾਂਗੀ ਜਿੰਨਾ ਚਿਰ ਮੈਂ ਪੇਨ ਹੁੰਦੀ, ਮੇਰੇ ਬਹੁਤ ਦਰਦ ਹੁੰਦੀ, ਠੀਕ ਆ। ਅਗਲਾ ਪਾਰਟ ਆਪਾਂ ਹੁਣ ਇੱਥੇ 10 ਟਾਈਮ ਆਪਣੇ ਅੰਗੂਠੇ ਨਾਲ ਏਦਾਂ ਕਰਾਂਗੇ। 1 2 3 4 5 6 7 8 9 10 ਕਰ ਲਿਆ। ਹੁਣ ਇੱਥੇ 1 2 3 4 1 2 3 4 1 2 3 4 5 6 7 8 9 10 ਇਹ ਸਾਡੇ ਕਫ ਦੇ ਪੁਆਇੰਟ। ਤੇ ਮੈਂ ਸਮਝੋ ਇੱਥੇ ਦੱਬਿਆ ਆਪਣੀ ਗਲੇ ਦੇ ਵਿੱਚ, ਇਹ ਮੇਰੇ ਕਫ ਦੇ ਪੁਆਇੰਟਸ ਨੈਕ ਦੇ ਪਿੱਛੇ। 1 2 3 4 5 6 7 ਠੀਕ ਆ। 1 2 3 ਇਹ ਮੇਰੇ ਕਫ ਦੇ 1 2 3 4 ਇਹ 1 2 3 4 5 6 7 8 9 10 ਠੀਕ ਆ। ਇਹ ਸਾਡੇ ਕਫ ਦੇ ਪੁਆਇੰਟਸ ਆ। ਅਗਲਾ ਹਿੱਸਾ ਇੱਕ ਨੂੰ ਇੱਥੇ ਦੱਬਣਾ ਚਾਹੀਦਾ, ਠੀਕ ਆ, ਕਿ ਸਾਡੇ ਜੋ ਅੰਦਰ ਬਲਗਮ ਜੰਮੀ ਆ ਉਹਦੀ ਸਾਨੂੰ ਐਨਰਜੀ ਪਤਾ ਲੱਗ ਜੇ ਕਿ ਇਹਨੂੰ ਕਿੰਨੀ ਬਲਗਮ ਜੰਮੀ ਆ। ਸੋ ਬਾਏ ਬਾਏ।